एक ओंकार सतनाम कर्ता पुरुष निर्भाव निर्वैर अकाल मूरत अजूनी सैभन गुरप्रसाद ज्ञान ध्यान इष्कर्म न जाना सार न जाना तेरी सब ते वड्डा सतगुरु नानक जिन कल राखी मेरी ज्ञान ध्यान इष्कर्म न जाना नाहन निर्मल करनी साध संगत कै अंचल लावो बिखम नदी जाए तरनी से संयोग करो मेरे प्यारे जित रसना हर नाम ही उचारे से संयोग करो मेरे प्यारे जित रसना हर नाम ही उचारे जय श्री महला पंजवां कोई जन हरस्यों देव जोर चरण गहों बकों शब रसना दीजह प्राण अकोर रहाओ मंतन निर्मल करत कियारो हर सिंचै सुधा संजोर या रसमै मगन होत कृपा दे महा विख्या ते तोर आयो शरण दीन दुख भंजन चितवों तुमरी ओर अपै पद दान सिमरन स्वामी को प्रभु नानक बंदन शोर वाहिगुरु का खालसा वाहिगुरु धन श्री गुरु ग्रंथ साहिब जी जय श्री राग दे विच पंचम पातशाह श्री गुरु अर्जन देव जी का उचारिया हुआ पावन शब्द सरवण किया है। इस शब्द अज इस अस्थान तो ਸਾਨੂੰ ਹੁਕਮਨਾਮਾ ਪ੍ਰਾਪਤ ਹੋਇਆ ਆਰੰਭ ਕਰ ਰਹੇ ਹਨ ਸਤਿਗੁਰੂ ਜੀ ਦਾ ਜੈ ਸ੍ਰੀ ਮਲਾ ਪਰਿਵਾਰ ਕੋਈ ਜਨ ਹਰਸਮ ਦੇਵੈ ਜੋਰ ਚਰਨ ਕਹਾਂ ਬਤੋਂ ਸ਼ਬ ਰਸਨਾ ਵਿਧੈ ਪ੍ਰਾਨ ਅਕੋਰ ਰਹਾ ਕੋਈ ਜਨ ਜਨ ਕੌਣ ਰੱਬ ਦਾ ਪਿਆਰਾ ਮੈਨੂੰ ਪਰਮੇਸ਼ਰ ਦੇ ਨਾਲ ਜੋੜ ਦੇਵੇ ਗੁਰਮੁਖ ਦੇ ਵਿੱਚ ਤਿੰਨ ਸ਼ਖਸੀਅਤਾਂ ਮਹਾਨ ਮੰਨੀਆਂ ਗਈਆਂ ਹਨ। ਇੱਕ ਤਾਂ ਅਕਾਲ ਪਰਮੇਸ਼ਰ ਹੈ, ਦੂਸਰਾ ਉਸਦਾ ਹੀ ਗੁਰੂ ਹੈ, ਤੀਸਰਾ ਗੁਰੂ ਦਾ ਵਰਸੋਇਆ ਹੋਇਆ ਗੁਰਮੁਖ ਹੈ ਜਿਹਨੂੰ ਸਾਧੂ ਵੀ ਕਿਹਾ ਹੈ, ਸੰਤ ਵੀ ਕਿਹਾ ਹੈ। ਇਸੇ ਨੇ ਬ੍ਰਹਮ ਗਿਆਨੀ ਕਿਹਾ ਹੈ, ਜਨਮੀ ਇਸੇ ਨੇ ਕਿਹਾ ਹੈ, ਹੋਰ ਬੜੇ ਸ਼ਬਦ ਇਸਦੇ ਵਾਸਤੇ ਵਰਤੇ ਗਏ। ਤਿੰਨਾਂ ਦੀ ਅਭੇਦਤਾ ਹੈ, ਕਿਸੇ ਪਾਸਿਓਂ ਸ਼ੁਰੂ ਕਰਦੇ ਹੋ ਜੇ ਰੱਬ ਵੱਲੋਂ ਸ਼ੁਰੂ ਕਰੋਗੇ ਤਾਂ ਰੱਬ ਕਿਹੋ ਜਿਹਾ ਹੈ, ਗੁਰੂ ਵਰਗਾ ਹੈ, ਗੁਰੂ ਕਿਹੋ ਜਿਹਾ ਹੈ, ਗੁਰੂ ਵਰਗਾ ਹੈ। ਦੂਜੇ ਪਾਸੇ ਸ਼ੁਰੂ ਕਰਦਾ ਗੁਰੂ ਕਿਹੋ ਜਿਹਾ ਹੈ, ਗੁਰੂ ਵਰਗਾ ਹੈ, ਗੁਰੂ ਕਿਹੋ ਜਿਹਾ ਹੈ, ਰੱਬ ਵਰਗਾ ਹੈ। ਤਿੰਨਾਂ ਦਾ ਇਸ ਤਰ੍ਹਾਂ ਸੰਬੰਧ ਹੈ, ਸ਼ੁਰੂਆਤ ਕਦੋਂ ਹੋਣੀ ਹੈ
शुरुआत गुरु कोला होनी है। गल जिथे आई है जुड़न की, पहला कि जुड़ना मालिक ने गुरमुखा दिता दोस्ती पार गुरमुखा की जेडे गुरु के सामू खड़े हैं। गुरमुख कौन है? गुरु के सामू खड़े जिन्हें गुरु के शब्द अनुसार अपने आप को साध लिया, अपने जीवन को घट लिया, इस जीवन को घट के जिथे निर्वैर निरभाव हो गया है उसनों हुण कोई मौत का डर नहीं है। गुरमुख वो है जिसनों मौत का डर नहीं है। एक नाम रखने दे नाल कहले अपना नाम गुरमुख सिंह रख लवे तो कहे मैं गुरमुख हाँ, एदा नहीं हुंदा। एक अवस्था है। सो मर कहिंदे कि कोई रब का प्यारा मैनूं जोड़ देवे गुरमुख, पहला तो गुरमुख लभना पएगा। किवें लभे? महाराज सानूं प्रेरणा करते हैं कि तुसीं गुरु के कोल जाया करो, गुरु की संगत कराया करो, गुरु की संगत चों ही तुहानूं गुरमुख लभेगा। गुरमुख शब्दां ते नहीं तुरे करदे लभणगे, बाजारां च नहीं लभणगे। गुरमुख गुरु के कोल हुंदे आ, उन्हां दा संबंध गुरु के नाल है। संगत नाल जुड़ोगे गुरु आपे समा लियावेगा। जो ताड़ा अजिहे गुरमुख नाल जो मेल हो जाएगा जिहड़ा तुहानूं गुरु नाल जुड़ेगा। गुरमुख का काम की है? गुरु नाल जुड़ना। आप जुड़िया होया है, गुरमुख उही है जिहड़ा जुड़िया होया है गुरु के नाल। जे कोई गुरु की थां ये कहे कि तुसी संगरांद वाले दिन, मस्या वाले दिन, पूर्णमाशी वाले दिन, पंचमी वाले दिन मेरे इत्थे गेरे च आया करो, इत्थे हाजरी भरिया करो, एक तां ये है। दूजा है कहिंदा जिथे गुरु की संगत मिलती है, जिथे गुरु ग्रंथ साहिब का प्रकाश है, उत्थे ही तुसीं चल जाया करो। भावें दो बंदे ही होण, उत्थे एक भी होएगा तां वी संगत हो जाएगी तुहाडे के। एक सिख दो सास पंजी परमेश्वर जे पंज हो गए तां रब आ गया, हाजिर हो गया। उत्थे गिणती ना वेखो कि इन्ने कु बंदे होने चाहिए हैं संगत दे च, दो भी संगत बन जाती है। इस करके गुरु नाल एक तां जोड़दा है कि इन्हां विशेष दिनां ते आया करो ते तुहानूं ਅੱਗੇ ਪਲਾ ਹੋਜੇਗਾ। ਇਹਦਾ ਮਤਲਬ ਉਹ ਕਿੱਥੇ ਜੋੜਨਾ ਚਾਹੁੰਦਾ ਹੈ? ਸਾਨੂੰ ਗਹਿਰੇ ਨਾਲ ਇੱਕ ਆਪਣੇ ਸਰੀਰ ਨਾਲ ਜੋੜਨਾ ਚਾਹੁੰਦਾ ਹੈ। ਪਤਾ ਲੱਗ ਜਾਂਦਾ ਹੈ, ਹਰ ਇੱਕ ਨੂੰ ਪਤਾ ਲੱਗ ਜਾਂਦਾ। ਇੱਕ ਹੈ ਜਿਹੜਾ ਕਹਿੰਦਾ ਤੁਸੀਂ ਗੁਰੂ ਨਾਲ ਸੰਬੰਧ ਜੋੜਨਾ, ਆਪਣੇ ਤੇ ਵੀ ਨਹੀਂ ਗੱਲ ਲਿਆਉਂਦਾ, ਕਹਿੰਦਾ ਗੁਰੂ ਨਾਲ ਜੁੜ ਜਾਓ। ਕਿੱਥੇ ਜੁੜੀ? ਕਿਵੇਂ ਜੁੜੀ? ਮਹਾਰਾਜ ਜਿੱਥੇ ਸੰਗਤ ਹੈ ਉੱਥੇ ਜੁੜ ਜਾਓ। ਜਿੱਥੇ ਸੰਗਤ ਨਾਲ ਜੁੜ ਗਿਆ ਹੈ ਤਾਂ ਸੰਗਤ ਹੀ ਗੁਰੂ ਹੈ। ਗੁਰੂ ਕਿੱਥੇ ਹੈ? ਗੁਰੂ ਸੰਗਤ ਜੋ ਹੈ। ਇਸ ਕਰਕੇ ਤੁਹਾਨੂੰ ਗੁਰੂ ਮਿਲ ਜਾਏਗਾ ਉੱਥੋਂ। ਇਹ ਜੁਗਤੀ ਹੈ ਜਿਹੜੀ ਗੁਰਮਤਿ ਜੁਗਤੀ, ਇਸ ਨੂੰ ਕਹਿੰਦੇ ਜੋੜ ਦਾ ਤਰੀਕਾ ਗੁਰਮਤ ਆਏ। ਸੋ ਇੱਥੇ ਉਪਦੇਸ਼ ਸਾਗੇ ਵਾਸਤੇ ਹੈ, ਤਰਲਾ ਲਿਆ ਹੈ ਜਗਿਆਸੂ ਰੂਪ ਦੇ ਵਿੱਚ ਕਿ ਕੋਈ ਰੱਬ ਦਾ ਪਿਆਰਾ ਮੈਨੂੰ ਵਾਹਿਗੁਰੂ ਨਾਲ ਜੋੜ ਦੇਵੇ। ਚਰਨ ਗਹੋਂ ਬਖੋ ਸ਼ਬ ਰਸਨਾ ਜੀਜੇ ਪ੍ਰਾਨ ਸਖੋਰ ਰਾਵ। ਮਾਇਆ ਦੇ ਚਰਨ ਪਕੜ ਲਵਾਂ, ਭਾਵ ਉਹਦੇ ਚਰਨਾਂ ਨੂੰ ਨਮਸਕਾਰ ਕਰਾਂ। ਬਖੋ ਸ਼ਬ ਰਸਨਾ, ਆਪਣੀ ਰਸਨਾ ਨਾਲ ਉਸਦੀ ਵਡਿਆਈ ਕਰਾਂ, ਉਸਦਾ ਧੰਨਵਾਦ ਕਰਾਂ। ਦਿਜ ਹੈ ਪ੍ਰਾਨ ਸਖੋਰ, ਇਹਨੂੰ ਦਿਜ ਹੈ ਪਾਠ ਕਰਨਾ, ਦਿਜ ਹੈ ਨਹੀਂ ਕਰਨਾ, ਹੈ ਵਿਧੀ ਨਾਲ ਹੀ ਧਾਰਨ ਕਰਨਾ। ਦਿਜ ਹੈ ਉਸਨੂੰ ਮੈਂ ਆਪਣੇ ਪ੍ਰਾਣ ਭੇਟਾ ਕਰ ਲਿਆ। ਇੱਕ ਵਚਨ ਹੈ ਨਾ, ਮੈਂ ਆਪਣੇ ਪ੍ਰਾਣ ਭੇਟਾ ਕਰ ਲਿਆ, ਮੈਂ ਇੱਕ ਵਚਨ। ਇਸ ਕਰਕੇ ਤੀਜੇ ਹੈ ਨਹੀਂ ਪਾਠ ਕਰਨਾ ਹੈ। ਆਮ ਤੌਰ 'ਤੇ ਜਿੱਥੇ ਹਾਲ ਅਖੀਰ 'ਤੇ ਆਉਂਦਾ ਹੈ ਉਹ ਬਹੁਵਚਨ ਹੁੰਦਾ ਹੈ, ਪਰ ਇੱਥੇ ਜਿਹੜਾ ਹੈ ਇਹ ਇੱਕ ਵਚਨ ਹੈ। ਮੈਂ ਉਸਨੂੰ ਆਪਣੇ ਪ੍ਰਾਣ ਭੇਟਾ ਕਰ ਲਿਆ। ਪ੍ਰਾਣ ਭੇਟਾ ਕਰਨਾ ਉਹ
मैं आपा समर्पण करता समा मैं उसका अनुसारी हो जाऊँ जो कहेगा वही गल मैं करना इन बंदे अनुसारी हो समर्पण करना सो यह मतलब यह है कि गुरु नाल जुड़न के वास्ते कोई ना कोई रब का प्यारा गुरु का प्यारा चाहिए है ता ही महाराज ने गुरबाणी के थां थान जना गुरमुखा की संतान की साधना की लगाई की सोनी साहब तो सारी है साधु की महिमा है इस करके ये तरला है जिमें भाई जोध ने जोड़िया भाई लहणे गुरु नानक के दर न जुड़ दिता शब्द कौन पढ़ रहा है भाई जोध गुरु नानक का सिख से बीबी अमरो जी ने जोड़ता बाबा अमरदास जी बीबी अमरो जी गुरु पुत्री सी बाणी पढ़ रहे थे अमृत के बाणी की आवाज करनी पी बाबा अमरदास जी ने जोड़ता अजिहा होंदा है भाई जेठा जी ने भी इस तरह ही उत्ते महिमा सुनी गुरु महाराज जी गोइंदवाल साहब गुरु अमरदास पातशाह लाहौर के बड़िया संगत आदियां वो भी नाल आ गए थे गुरु अर्जन देव जी तो जी गुरु पुत्र सन गुरु हरगोबिंद साहब जी गुरु पुत्र सन ये जन्म तो ही जुड़े हुए सन एक सिख है सिख कितना जुड़ता है सिख अजिहे रब के प्यारे के राही जुड़ता है रूप के राही जुड़ता है और जे इतिहास वाल वाचिए जिमें भाई मंझ के उत्ते कृपा कर दें भाई मंझ जात उन्होंने गुरमुख पहला बनाता महाराज ने देखो जो गुरमुख बन गया प्रवान करके कहते जा आप भी अपना भी उधार कर नारे कारोबार कर उत्थे जाके खेती का काम करता सी खेती का काम कर अपना किस करके खा और नाल ही अपने परिवार का भला कर जेड़े तेरे को उन्होंने भी भला कर उन्होंने ही नाम बाणी ना जोड़ उन्होंने भला कर भाई महेशा जी से गुरु अमरदास जी की शरण में आए उन्होंने भी यही उपदेश दिता महाराज ने जो गुरमुख बन गया छे महीने रहा गोइंदवाल साहब महाराज जी को सेवा की सिमरन किया महाराज देख लिया हूँ इस योग हो गया है जन बन गया उन्होंने भी घर भेजना है भाई महेशे हूँ तू जाता है अपने कारोबार में संभाल जाके पहला बड़ा अमीर आदमी से सारे देश चलती जिमें अपना चेक चलता है जिदा वो मुंडी जाती थी कागज लिख के भेज दे किसी थान पर भेज देना इन्ने पैसे इस बंद ने मिले वो देता है ये विश्वास गवाही सो इंज इतिहास गवाही देता है जो संप्रदाव वाल आप ध्यान मारिए संप्रदावान किमें जुड़ते आए हैं एक दूजे का एक की कमाई है इतने भी वेख लो महापुरशां की कमाई है बाबा हरदेव सिंह की कमाई है बाबा जसा सिंह जोड़ता बाबा नानक सिंह जी ने जोड़ दिता इस तई बाबा गुरमुख सिंह जी ने जोड़ता कोई भावना नाल जुड़न वास्ते आ जिहड़ा जुड़न वास्ते आउंदा है उसनों भी गुरमुख जिहड़ा है जोड़ दिंदा है जे भावना अपना सुभागी है असी दुनियावी गल्लां वास्ते अपने दुनियावी कार्यां वास्ते दुनियावी मंगां वास्ते आउंदे आ गुरमुखां दे कोल भी जदों आउंदे जांदे आ ਇਹ ਸ਼ੱਕ ਨਹੀਂ ਕਿ ਉਹ ਵੀ ਪੂਰੀਆਂ ਹੁੰਦੀਆਂ ਹਨ ਲੇਕਿਨ ਜੇ ਕੋਈ ਐਸ ਭਾਵਨਾ ਨਾ ਆਵੇ ਕਿ ਮੈਂ ਗੁਰੂ ਨਾਲ ਜੁੜ ਜਾਵਾਂ ਤਾਂ ਫਿਰ ਗੁਰਮੁਖ ਜਿਹੜਾ ਹੈ ਗੁਰੂ ਨਾਲ ਜੁੜ ਦਿੰਦਾ ਹੈ ਰਹਾਉ ਮਨ ਤਨ ਨਿਰਮਲ ਕਰਕੇ ਆਰੋਹਾ ਸਿੰਚੇ ਸੁਦਾ ਸੰਜੋਗ ਅਜਿਹੇ ਗੁਰਮੁਖਾਂ ਦੀ ਸੰਗਤ ਕਰਦਿਆਂ ਹੋਇਆਂ ਆਪਣੇ ਮਨ ਅਤੇ ਤਨ ਨੂੰ ਕਿਆਰੋ ਕਿਆਰਾ ਕੀ ਹੁੰਦਾ ਹੈ ਕਿਸਾਨ ਜਦੋਂ ਕਿਸੇ ਖੇਤ ਨੂੰ ਪਾਣੀ ਲਾਉਂਦਾ ਹੈ ਤਾਂ ਉੱਥੇ ਵੱਡਾ ਪਾਲਦਾ ਹੈ ਉਹ ਛੋਟੇ ਛੋਟੇ ਕਿਆਰੇ ਬਣਾਉਂਦਾ ਉਹਨੂੰ ਕਿਆਰੇ ਕਹਿੰਦੇ ਹਨ ਜੇ ਇੱਕ ਪਾਸੇ ਤੋਂ ਪੌਦੇ ਤੋਂ ਭਰਨਾ ਸ਼ੁਰੂ ਕਰੋ ਤਾਂ ਉਹ 'ਚ ਕਈ ਦਿਨ ਲੱਗ ਜਾਣਗੇ ਇੱਕ ਕਿਲਾ ਭਰਨਾ ਹੋਵੇ ਤਾਂ ਕਿੰਨੇ ਦਿਨ ਲੱਗਣਗੇ ਫਿਰ ਚਾਲੀਆਂ ਖੇਤ ਦਾ ਸਾਰੇ ਤਾਈਂ ਪਾਣੀ ਉਹ ਕਿਆਰੇ ਬਣਾਉਣ ਦਾ ਮਤਲਬ ਹੀ ਹੁੰਦਾ ਹੈ ਪਹਿਲਾਂ ਖੂਹ ਹੁੰਦੇ ਸਨ ਉਦੋਂ ਇਸ ਤੋਂ ਵੀ ਛੋਟੇ ਕਿਆਰੇ ਫਿਰ ਨਹਿਰਾਂ ਆ ਗਈਆਂ ਨਹਿਰਾਂ ਦੇ ਉਸ ਤੋਂ ਅੱਗੇ ਹੋ ਗਏ
ਸੋ ਇੰਜ ਇਹ ਵਟਾਂ ਜਿਹੜੀਆਂ ਵਿੱਚ ਪਾ ਪਿਆਰ ਇਹਨੂੰ ਪਿਆਰਾ ਕਹਿੰਦੇ ਹਨ ਕਿ ਉਹਦੇ ਵਿੱਚ ਵਿੱਚ ਪਾਣੀ ਰਹਿੰਦਾ ਹੈ ਔਰ ਉਹ ਕੁਛ ਸਮਾਂ ਕੱਢ ਜਾਂਦਾ ਹੈ ਨਹੀਂ ਤਾਂ ਸਾਰਾ ਪਾਣੀ ਫਿਰ ਦੇ ਨੀਵੇਂ ਬਸ ਚੱਲੇਗਾ ਉਹ ਜ਼ਿਆਦਾ ਸੁੱਕਰੇਗਾ ਉਸੇ ਵੇਲੇ ਬਿਲਕੁਲ ਇਸੇ ਹੀ ਤਰ੍ਹਾਂ ਆਪਣੇ ਮਨ ਅਤੇ ਤਨ ਨੂੰ ਪਿਆਰਾ ਬਣਾ ਪਿਆਰਾ ਮਨ ਪੂਰਾ ਵੱਡਾ ਖੇਤ ਨਹੀਂ ਛੋਟਾ ਪਿਆਰਾ ਖੇਤ ਦਾ ਹਿੱਸਾ ਜਿਹੜੇ ਦੋਵੇਂ ਪਾਸੇ ਵਟਾਂ ਨੇ ਫਿਰ ਇਹਦੇ ਵਿੱਚ ਹਰ ਸਿੰਜੇ ਸੁਧਾ ਸੰਜੋਰ ਸੁਧਾ ਕੀ ਹੈ ਅੰਮ੍ਰਿਤ ਨਾਮ ਦਾ ਅੰਮ੍ਰਿਤ ਸੰਜੋਰ ਸੰਜੋਰ ਕੀ ਦਾ ਧਿਆਨ ਰੱਖਣਾ ਪਾਣੀ ਲਾ ਲੈਣਾ ਜੇ ਜਿਮੀਦਾਰ ਪਾਣੀ ਲਾ ਕੇ ਖੇਤ ਨੂੰ ਹੁਣ ਤਾਂ ਜਦੋਂ ਟਿਊਬਵੈਲ ਆ ਗਿਆ ਨਾ ਪਹਿਲਾਂ ਉਹ ਜੇ ਸੌ ਜਾਵੇ ਕਿਤੇ ਖੁੱਲ੍ਹੇ ਇਲਾਕੇ ਜਾ ਕੇ ਜਾਂ ਕਿਤੇ ਬਹਿ ਜਾਵੇ ਜਾਂ ਲਾ ਕੇ ਘਰ ਆ ਜਾਵੇ ਫਿਰ ਨਹੀਂ ਕੁਝ ਉੱਥੇ ਬਣਦਾ ਇਸ ਕਰਕੇ ਖਿਆਲ ਰੱਖਣਾ ਪੈਂਦਾ ਹੈ ਸੰਜੋਰ ਦਾ ਕੋਲ ਜੁੜ ਕੇ ਇਸ ਭਾਵਨਾ ਨਾਲ ਕਿ ਮੈਂ ਹੁਣ ਇਹਨੂੰ ਭਰਨਾ ਹੈ ਮਨ ਅਤੇ ਤਨ ਨੂੰ ਭਰੇ ਕਾਹਦੇ ਨਾਲ ਨਾਮ ਅੰਮ੍ਰਿਤ ਦੇ ਨਾਲ ਤਨ ਦਾ ਪਹਿਲਾਂ ਤਨ ਦੇ ਨਾਲ ਜਾਪ ਕਰਾਂਗੇ ਆਪਾਂ ਵਾਹਿਗੁਰੂ ਵਾਹਿਗੁਰੂ ਵਾਹਿ ਤਨ ਦਾ ਜਾਪ ਹੋ ਗਿਆ ਨਾ ਰਸਨਾ ਬੋਲ ਰਹੀ ਹੈ ਇਹਦੇ ਨਾਲ ਸਾਡੇ ਅੰਦਰ ਵੀ ਜਿਹੜਾ ਹੈ ਸਵਾਸ ਦੇ ਨਾਲ ਵੀ ਸੰਬੰਧ ਬਣ ਗਿਆ ਜਦੋਂ ਸਵਾਸ ਨਾਲ ਸੰਬੰਧ ਬਣ ਗਿਆ ਨਾਮ ਦਾ ਤਾਂ ਸਵਾਸ ਸਾਰੇ ਸਰੀਰ ਵਿੱਚ ਹਲਚਲ ਕਰ ਰਿਹਾ ਸਵਾਸ ਦੇ ਆਉਣ ਜਾਣ ਦੇ ਨਾਲ ਸਾਰੇ ਸਰੀਰ ਦੇ ਵਿੱਚ ਜਿੰਨੀਆਂ ਨਾੜੀਆਂ ਹਨ ਉਹਨਾਂ 'ਚ ਹਰਕਤ ਆਉਂਦੀਆਂ ਇਸੇ ਤਰ੍ਹਾਂ ਹੀ ਇਹ ਨਾਮ ਦਾ ਜਿਹੜਾ ਹੈ ਧਿਆਨ ਵੀ ਰੱਖਣਾ ਹੈ ਧਿਆਨ ਕੀ ਰੱਖਣਾ ਹੈ ਕਿ ਇਹ ਨਾ ਹੋਵੇ ਕਿ ਵਾਹਿਗੁਰੂ ਵਾਹਿਗੁਰੂ ਵਾਹਿ ਸੋਤ ਇੱਦਾਂ ਪ੍ਰਭ ਕੀ ਉਸਤ ਕਰੋ ਸਾਹ ਸੰਤ ਮੀਤ ਸਾਵਧਾਨ ਸਾਵਧਾਨ ਤਾਂ ਸਰੀਰ ਦੀ ਹੈ ਚੌਂਕੜਾ ਮਾਰੋ ਨਹੀਂ ਵੱਜਦਾ ਤੇ ਚਲੋ ਕੋਈ ਗੱਲ ਨਹੀਂ ਥੋੜ੍ਹਾ ਸਹਾਰਾ ਲੈ ਲਓ ਲੇਕਿਨ ਜਿਹੜਾ ਚੌਂਕੜਾ ਮਾਰ ਕੇ ਆਨੰਦ ਆਉਂਦਾ ਹੈ ਉਹ ਸਹਾਰਾ ਲੈ ਕੇ ਨਹੀਂ ਆਉਂਦਾ ਹੈ ਪੂਰੀ ਕਿਉਂਕਿ ਰਿੱਢ ਦੇ ਹੱਡੀ ਜਿਹੜੀ ਹੈ ਨਾ ਇਸੇ ਦੀ ਚਾਹੀਦੀ ਹੈ ਸਿਮਰਨ ਕਰਨ ਵਾਲੇ ਦੀ ਐਂ ਸਿੱਧਾ ਸਾਧਨ ਹੋ ਕੇ ਬੈਠੇਗਾ ਨਾ ਤਾਂ ਫਿਰ ਸੁਰਤੀ ਤਾਂ ਉੱਪਰ ਨੂੰ ਜਾਂਦੀ ਦਸਵੇਂ ਦੁਆਰ ਵੱਲ ਨਹੀਂ ਤਾਂ ਖਿੜ ਪੁੜ ਜਾਂਦੀ ਹੈ ਰਸਤੇ ਤਾਂ ਹੀ ਤਾਂ ਇਹ ਆਪਣਾ ਸਹਿਜ ਆਸਣ ਹੈ ਯੋਗੀਆਂ ਦੇ 84 ਕਿਸਮ ਦੇ ਆਸਣ ਹੈ ਇਹ ਸਹਿਜ ਆਸਣ ਇਸ ਨੂੰ ਕਿਹਾ ਚੌਂਕੜਾ ਮਾਰ ਕੇ ਬੈਠਣਾ ਹਾਂ ਜੇ ਤਕਲੀਫ ਹੈ ਐਵੇਂ ਵੀ ਨਹੀਂ ਉਹੀ ਕੋਟੇ ਖੜੇ ਕਰਕੇ ਬਹਿ ਜਾਓ ਜਾਂ ਉਹੀ ਤੁਸੀਂ ਐਵੇਂ ਜਿਵੇਂ ਅੱਜ ਕੱਲ੍ਹ ਰਿਵਾਜ਼ ਪੈ ਗਿਆ ਹੈ ਕੁਰਸੀ ਲਾਉਣੀ ਹੈ ਜੀ ਅਸੀਂ ਤਾਂ ਕੁਰਸੀ 'ਤੇ ਬਹਿਣਾ ਥੱਲੇ ਬਹਿ ਨਹੀਂ ਸਕਦੇ ਹਾਂ ਮਜਬੂਰੀ ਹੈ ਤਾਂ ਉਹਦੇ 'ਚ ਉਹ ਵੱਖਰੀ ਗੱਲ ਮਾਰ ਕਹਿੰਦੇ ਕਿ ਇੰਝ ਮਨ ਅਤੇ ਤਨ ਨੂੰ ਸਿੰਜਣਾ ਹੈ ਇਸ ਜਲ ਨਾਲ ਭਰਨਾ ਹੈ ਖਿਆਲ ਵੀ ਰੱਖਣਾ ਨਾਮ ਜਪਣ ਦੀ ਵੀ ਇੱਕ ਸੀਮਾ ਹੈ ਤੁਸੀਂ ਪਾਣੀ ਪਾਈ ਜਾਓਗੇ ਕਿਸੇ ਕਿਆਰੇ 'ਤੇ ਪਾ ਕਿਆਰੇ ਦੀਆਂ ਵਰਸ਼ਾਂ ਵਰਗਾ ਛੱਡ ਜਾਣਗੀਆਂ ਵਿੱਚੋਂ ਕਈਆਂ ਥਾਂ ਤੋਂ ਵਾਟ ਟੁੱਟ ਜਾਏਗੀ ਫਿਰ ਕਰੋਗੇ ਉਹਨੂੰ ਹੀ ਬੰਨਣ 'ਤੇ ਰਹੋਗੇ ਪਾਣੀ ਸਾਰਾ ਉੱਥੇ ਬਰਬਾਦ ਹੋ ਗਿਆ ਇਸੇ ਤਰ੍ਹਾਂ ਹੀ ਜਿਹੜਾ ਬਹੁਤਾ ਜ਼ਿਆਦਾ ਹੀ ਲੋੜ ਤੋਂ ਜ਼ਿਆਦਾ ਲੱਗ ਪੈਂਦੇ ਹਨ ਹਰ ਚੀਜ਼ ਦੀ ਸੀਮਾ ਹੈ ਕਰੋ ਥੋੜ੍ਹਾ ਦਮ ਮਾਰੋ ਦਿਮਾਗ ਨੂੰ ਸਰੀਰ ਨੂੰ ਰੈਸਟ ਦਿਓ ਫਿਰ ਦੇਖੋ ਜੇ ਵਿਹਲੇ ਹੋ ਤਾਂ ਵਿਹਲਾ ਕਰੋ ਚਾਹੇ ਕੋਈ ਹੋਰ ਕੰਮ ਕਰ ਲਓ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ ਕੋਈ ਹੋਰ ਕਿਤਾਬ ਪੜ੍ਹਨੀ ਸ਼ੁਰੂ ਕਰ ਦਿਓ ਕੋਈ ਮਨ ਥੋੜ੍ਹਾ ਜਿਹਾ ਮਨ ਇੱਕ ਪਾਸੇ ਬਦਲ ਦਿਓ ਫਿਰ ਜੇ ਉਹ ਦੁਬਾਰਾ ਲਿਆਓਗੇ ਦੇਖ ਕੇ ਨਹੀਂ ਤਾਂ ਕਿਹਾ ਹੋਇਆ ਬਾਹਰ ਨੂੰ ਭੱਜੇਗਾ ਵੀ ਪਤਾ ਨਹੀਂ ਬਾਹਰ ਕੀ ਹੋ ਰਿਹਾ ਹੋਣਾ ਮੈਂ ਤਾਂ ਐਵੇਂ ਅੱਖਾਂ ਮੀਟ ਕੇ ਬੈਠਾ ਇੱਥੇ ਇਹ ਭੁਲੇਖਾ ਪੈ ਜਾਂਦਾ ਗਿਆ ਇਸ ਕਰਕੇ ਤੁਸੀਂ ਜੇ 30 ਮਿੰਟ ਲਗਾਤਾਰ ਬਹਿ ਜਾਓ ਵੈਸੇ ਸਾਡੇ 27 ਮਿੰਟ ਬਣਦੇ ਹਨ ਇੱਕ ਘੜੀ ਦੇ 30 ਮਿੰਟ ਲਗਾਤਾਰ ਬਹਿ ਜਾਓ ਇੱਕ ਆਸਣ ਦੇ ਉੱਤੇ ਤਾਂ ਇੱਕ ਸਿੱਧੀ ਪ੍ਰਾਪਤ ਹੋ ਜਾਂਦੀ ਹੈ ਸਿੱਧੀ ਅਤੇ ਬੁੱਧ ਭਾਈ ਵਾਲੀ ਗੱਲ ਫਿਰ ਬੁੱਧੀ ਮਿਲਦੀ ਹੈ ਸਿੱਧੀ ਦਾ ਮਤਲਬ ਕਾਮਯਾਬ
पता कैसे कर दो, एकाग्र चीत हो गए, सावधानता हो गए। फिर यह नहीं कि कभी ए नक् से खुरकन लग पे तो करी, कना च खुरकन लग पे तो करी, पैर दे करी, कद पिछे कद इतने दर्द होना, यह नहीं है। एकाग्र चीत होना है, मन को टिकाना है, शब्द के विच सुनना है नाल नाल, ते फिर रस लेना है, सहज नाल फिर रस होना। देखो पानी जिहड़ा विच पैंदा है ना रुकां दे विचकार, वो चीरदा जांदा थल्ले जमीन, ते फसल नूं फायदा उस पानी का है जिहड़ा थल्ले चले जांदा धरती च। जे पानी उत्तों तों दी लंघिया तां फायदा नहीं ना, फसल बेवसे दा सुक जाएगी। इसे तरह ही नाम जप जपन का मतलब है कि साके लू लू दे विच नाम रच जाए, मतलब इहदा है। यह रस में मगन हो कृपा ते मां पिता दी, इस रस विच मगन हो जाए, इहदा रस है। पहले शुरू शुरू च तां इदां है जिवें लोहा चपना हुंदा, लोहा चपना औखा है, नाम कथना कड़ा सा, पर सह सहज ना फिर रस आना पैदा है। लगे रहिए फिर सह सहज ना रस आता है। मेहनत है जेड़े खेती करते उन्होंने पता है कि रात भी जागना पैदा है, ठंडे पानी के विच भी वड़ना पैदा, सारा कुछ ही करना पैदा है। एक खेड नहीं है कि रजाई उत्ते लै के मूँह भी कट लिया, मैं जी सिमरन कर रहा, वो एक अवस्था है, बहुत अच्छी अवस्था है। जो जाके लम्मा पिया हो जाता इधर करता किस टाइम उत्तर सिमरन चलता नहीं है, वो एक बहुत अच्छी अवस्था है। लेकिन हर एक आम जी गैस कहे कि मैं तो जी सिमरन कर रहा हाँ, इदा नहीं थोड़े चेर में वेखो घराड़े मार लग गया। यह रस्में मगन हो कृपा ते महाविख्या महाविख्या के तौर महाविख्या की है जहर विख्या जहर कहते हैं विकार। एक गल ध्यान रखने वाली है कि जो तुम इस पास शुरू करोगे ना, ये विकार तो हाँ कहते हावी हो गए, कोई अपना हल्ला कर गए, ये काल का हल्ला जो कहते हैं, ताकि काम भी हावी होएगा जो तुम इस पास नहीं जुड़ सकोगे, क्रोध भी हावी होएगा, यह मर्जी का क्रोध आ जाएगा। इस तरह ममता परिवार वाले भी ज्यादा ध्यान जाना पड़ेगा, तो यह भी हंकार भी आ जाएगा कि मैं नाम जप रहा हूं बाकी सुते वह, ये अपना हल्ला करते हैं उस वे। हुण इस हल्ले तो बचना है, जिन्हें बचा लिया काम जब हो गया, ये इन्हों तो इन्हों मतलब तोड़ना है अपने आप। ख्याल आया है तो ख्याल बदल लो, बाणी पढ़ रहे फिर जो शब्द भी पढ़ रहे हो, वाहिगुरु वाहिगुरु जाप कर रहे हो, मूल मंत्र का जाप कर रहे हो, तो तुम ते जपने जपने ख्याल आ गया, तुसी उस वेले अपने ध्यान गुरु की साखी लो। गुरु महाराज के जीवन के एडा प्रकाश महाराज का जीवन है, किसी महात्मा पुरश की कोई जीवन से साखी लो, ध्यान एकदम उधर लै लो, उन्हें जन की होगा वो भुल जाएगा, ध्यान इधर आ गया। हूँ जेड़ा जरा अपना ध्यान इधर पढ़ के आना गुरु वाले पास भावें साखी वाल ही आया, वो साखी ने सू बे उथे लैना जोड़ देना। ये फुरने इदा नहीं खत्म होंगे कि आप धक्के ना इन्हों बंद करा, ये कोई ये तो अंदरों निकल रहे हैं बाहर, बहुत कुछ है कूड़ कबाड़ सा के अंदर है, ये सारा कुछ अंदरों बाहर निकलता है। जो नाम अपनी थान बना है ना अंदर, उदों फिर बाहर निकलता है, तो फुरने ज्यादा आते हैं नाम के गुरु है। बाणी पढ़ोगे ज्यादा आने और मंदे ख्याल भी ज्यादा आने, कहती गला वाले ख्याल बहुत आते, पर शुरू च फिर सह सह ये तांगे महाराज ने महा भी कहते तो यह महा महा क्यों क्या वड्डी माया जी है सब तो वड्डे पुआड़ी है। नाम जब दे ख्याल आ गया मैं तो वो पैसे देने हैं फलाने तो लैने हैं, हम तुम
फिर नाम चलते जल इधर ध्यान आ गया तो फिर इधरों भुल गए ना नाम भुल गया हूँ बंदा ताकि सामने आ गया हूँ रब का जो गुरु का सिमरन नहीं हूँ बंदे का सिमरन शुरू हो गया हूँ ताकि ध्यान चो रहे जिन्ना चर करो उन्ना चर आयो शन दीन दुख भंजन चितो मौत हो रही हो हे मेरे मालका तेरे चरणों में अरदास है तू गरीबा का सहारा है दुखा का नाश करने वाला है मैं तो तेनों ही याद करना चितो बिंदी ना याद कर चितो चितो तुसी चितो इतने क्या मैं चितोदा हाँ तहू याद करता हाँ धागे वाल ही मेरा ध्यान है याद करना धागे वाल ही मेरा ध्यान है तुहाडी शरण में आ गया पर अप है पल दान सिमरन स्वामी को रब नानक बंधन छोड़ अप है पढ़ना है इसमें अभय नहीं पढ़ना है अभय नहीं हूँ अप है निर्भयता अप है पल दान पद पदवी दान सिमरन स्वामी का मैनु सच्चे पातशाह जी सिमरन का दान बख्शो ते निर्भयता बख्शो ਇਹ ਨਾ ਹੋਵੇ ਕਿ ਵਾਹਿਗੁਰੂ ਵਾਹਿਗੁਰੂ ਕਰਦਾ ਮੈਂ ਡਰੀ ਜਾਵਾਂ ਹਾਏ ਮੈਨੂੰ ਕਿਤੇ ਆਹ ਬਿਮਾਰੀ ਨਾ ਹੋ ਜਾਵੇ ਕਿਤੇ ਮੇਰੀਆਂ ਆਹ ਨਾ ਹੋ ਜਾਵੇ ਆਹ ਨਾ ਹੋ ਜਾਵੇ ਡਰੀ ਜਾਵਾਂ ਇਹ ਘਰ ਵੀ ਬੜਾ ਆਉਂਦਾ ਜੇ ਨਾਮ ਜਪਣ ਲੱਗਿਆ ਐਵੇਂ ਇਹਨੂੰ ਫਜ਼ੂਲ ਦਾ ਘਰ ਕਹਿੰਦੇ ਪਤਾ ਐਵੇਂ ਤਰਫ ਕੀ ਜਾਂਦਾ ਹੁਣ ਹਾਏ ਮੈਨੂੰ ਆਹ ਨਾ ਹੋ ਜਾਵੇ ਮੈਨੂੰ ਆਹ ਫਲਾਣੇ ਬੰਦੇ ਨੂੰ ਕੋਈ ਆਪਣਾ ਹੈ ਉਹਨੂੰ ਕਿਤੇ ਯਾਦ ਹੋਵੇ ਇਹੋ ਜਿਹੀਆਂ ਗੱਲਾਂ ਇਵੇਂ ਦਿਮਾਗ 'ਚ ਆਈ ਜਾਣਗੀਆਂ ਬਗੈਰ ਮਦਦ ਤੋਂ ਹੀ ਆਈ ਜਾਣਗੀਆਂ ਇਹ ਵਾਪਰਦਾ ਹੈ ਪਰ ਸ਼ੁਰੂਆਤ ਲੱਗੇ ਰਹੋਗੇ ਤਾਂ ਇਹ ਸਭ ਕੁਛ ਖਤਮ ਹੋ ਜਾਏਗਾ ਆਪਣੇ ਆਪ ਹੀ ਜਿਹੜਾ ਇਹ ਜਿਹੜੀਆਂ ਰੁਕਾਵਟਾਂ ਨੇ ਇਹ ਰੁਕਾਵਟ ਚੰਗੇ ਕੰਮ ਨੂੰ ਕਰਨ ਲੱਗੋਗੇ ਬਹੁਤ ਰੁਕਾਵਟਾਂ ਪੈਂਦੀਆਂ ਮੰਦਾ ਕੰਮ ਕਰਨ ਲੱਗਿਆ ਤਾਂ ਗ੍ਰੇਨ ਦੀ ਕੋਈ ਲੋੜ ਨਹੀਂ ਹੈ ਪਰ ਚੰਗਾ ਕੰਮ ਕਰ ਲੱਗਿਆ ਟ੍ਰੇਨ ਦੀ ਲੋੜ ਹੈ ਨਾਮ ਜਪਣ ਵਾਸਤੇ ਸਿਮਰਨ ਕਰਨ ਵਾਸਤੇ ਸੇਵਾ ਕਰਨ ਵਾਸਤੇ ਟ੍ਰੇਨਿੰਗ ਚਾਹੀਦੀ ਹੈ ਪਰ ਚੋਰੀ ਕਰਨ ਵਾਸਤੇ ਕਿਸੇ ਬੰਦੇ ਨੂੰ ਕਤਲ ਕਰਨ ਵਾਸਤੇ ਕੋਈ ਟ੍ਰੇਨਿੰਗ ਦੀ ਲੋੜ ਨਹੀਂ ਹਥਿਆਰ ਲਓ ਜਾਂ ਕਰ ਲਓ ਕੰਮ ਉਹਦਾ ਕੰਮ ਉਹਦਾ ਕੋਈ ਟ੍ਰੇਨਿੰਗ ਦੀ ਲੋੜ ਨਹੀਂ ਮੇਰੇ ਪਾਤਸ਼ਾਹ ਬੰਧਨਾਂ ਤੋਂ ਛੁਟਕਾਰਾ ਦਵਾਉਣ ਵਾਲੇ ਮੇਰੇ ਪਾਤਸ਼ਾਹ ਪ੍ਰਭ ਨਾਨਕ ਬੰਧਨ ਛੋੜ ਮੇਰੇ ਤੇ ਕਿਰਪਾ ਕਰੋ ਸਿਮਰਨ ਦੀ ਦਾਤ ਬਖਸ਼ੋ ਮੈਨੂੰ ਬੰਧਨਾਂ ਤੋਂ ਯਾਦ ਕਰ ਦਿਓ ਬੰਧਨ ਬੰਧਨਾਂ ਪੜ੍ਹ ਕੇ ਸੁਣ ਚੁੱਕੇ ਹਾਂ ਬੰਧਨ ਕੀ ਹੈ ਸਰੀਰ ਹਰ ਵੇਲੇ ਸਰੀਰ ਦਾ ਧਿਆਨ ਆਈ ਜਾਣ ਇਹ ਬੰਧਨ ਹੈ ਸਰੀਰ ਦਾ ਬੰਧਨ ਹਰ ਵੇਲੇ ਬੱਚਿਆਂ ਦਾ ਧਿਆਨ ਆਈ ਜਾਣਾ ਸਿਮਰਨ ਕਰਦੇ ਹਾਂ ਗੁਰਦੁਆਰੇ ਵੇਖਿਆ ਨੇ ਪਤੀ ਪਤਨੀ ਦਾ ਇੱਕ ਦੂਜੇ ਦਾ ਧਿਆਨ ਆਈ ਜਾਣਾ ਰਿਸ਼ਤੇਦਾਰਾਂ ਦਾ ਧਿਆਨ ਆਈ ਜਾਣਾ ਕਿਸੇ ਦਾ ਦੁਸ਼ਮਣੀ ਹੈ ਉਹ ਦੁਸ਼ਮਣੀ ਹੀ ਸਾਹਮਣੇ ਆਈ ਜਾਣਾ ਮੁੜ ਮੁੜ ਕੇ ਸਿਮਰਨ ਹੀ ਉਹਦਾ ਚੱਲ ਪੈਣਾ ਅੰਦਰ ਇਹ ਬੰਧਨ ਹੈ ਮਾਇਆ ਇਹ ਬੰਧ ਇਹ ਬੜੇ ਬੰਧਨ ਹਨ ਬਹੁਤ ਬੰਧਨ ਹਨ ਸਾਨੂੰ ਪਏ ਇਹ ਸਿਮਰਨ ਦੇ ਨਾਲ ਹੋਰ ਕੋਈ ਤਰੀਕਾ ਨਹੀਂ ਇਸ ਰੱਸੀ ਨੂੰ ਇਹ ਜਿਹੜੇ ਰੱਸੀਆਂ ਪਈਆਂ ਨਾ ਸਾਨੂੰ ਵੱਖਰੇ ਵੱਖਰੀਆਂ ਇਹਨਾਂ ਨੂੰ ਖੋਲਦਾ ਹੈ ਸਿਮਰਨ ਅਭਿਆਸ ਹੈ ਲੱਗਾਂਗੇ ਇਹਦਾ ਆਸਰ ਜ਼ਰੂਰ ਹੋਵੇਗਾ ਗੱਠ ਖੋਲਣ ਦੀ ਜਾਂਚ ਹੋਣੀ ਚਾਹੀਦੀ ਹੈ ਰੱਸੀ ਦੀ ਜੇ ਗੱਠ ਕਸੂਤੀ ਦਿੱਤੀ ਹੋਵੇ ਨਾ ਆਮ ਬੰਦਾ ਨਹੀਂ ਖੋਲ ਸਕਦਾ ਹੈ ਇਸ ਕਰਕੇ ਇਹ ਵੀ ਗੱਲ ਗੁਰੂ ਨੇ ਸਿਖਾਉਣੀ ਹੈ ਸਾਨੂੰ ਗੁਰੂ ਦੱਸਦਾ ਹੈ ਕਿ ਤਾਲਾ ਖੁੱਲ੍ਹ ਲੱਗੇ ਕੁੰਜੀ ਲੈਣਾ ਹੈ ਸੁਧਾ ਨਾ ਖਿੱਚੀ ਜਾਵੇ ਏਦਾਂ ਨਹੀਂ ਖੁੱਲ੍ਹਣਾ ਕੁੰਜੀ ਲੈ ਲੈ ਇੱਕ ਸੈਕਿੰਡ 'ਚ ਖੁੱਲ੍ਹ ਜਾਏਗਾ ਇਹ ਕੁੰਜੀ ਗੁਰੂ ਕੋਲ ਜੁਗਤੀ ਗੁਰੂ ਨੇ ਦੱਸਣਾ ਸੰਗਤ 'ਚੋਂ ਲੱਭੇਗੀ ਸੰਗਤ ਕਰਦੇ ਆਪਾਂ ਲੜੀ ਵਾਰ ਵਿਚਾਰ ਸਰਵ ਕਰ ਰਹੇ ਸੀ ਕੱਲ ਸਰਵਣ ਕਰ ਰਹੇ ਸੀ ਕਿ ਦੇਖੋ
ਜਵਾਬ ਦੇਣਾ। ਗੁਰੂ ਦੇ ਉਪਦੇਸ਼ ਨੂੰ ਮੰਨਣ ਤੋਂ ਬਿਨਾ ਬਹੁਤਾ ਨਹੀਂ ਮੰਨਣਾ। ਗੱਲ ਸੁਣ ਰਹੇ ਗੱਲ ਸਲੋਕ ਦੀ ਵਿੱਚ ਕਿਤੇ ਟਿਕਾਣਾ ਨਹੀਂ ਮਿਲਦਾ, ਕੋਈ ਸਹਾਰਾ ਨਹੀਂ ਬਣਦਾ ਹੈ, ਕੇਵਲ ਗੁਰੂ ਹੀ ਸਹਾਰਾ ਹੈ ਜਿਹੜਾ ਨਥਾਵਿਆਂ ਦਾ ਥਾਂ ਹੈ, ਨਮਾਣਿਆਂ ਦਾ ਮਾਣ ਹੈ, ਲਤਾਣੇ ਦਾ ਦਾਨ ਹੈ। ਕੋਈ ਨਹੀਂ ਜੇ ਬਣਦਾ ਆਪਣਾ ਜਿਵੇਂ ਭੁਲੇਖਾ ਸਨ। ਫਿਰ ਗੁਰੂ ਦੇ ਉਪਦੇਸ਼ ਦੇ ਨਾਲ ਨਾ ਜੁੜਾਂਗੇ ਫਿਰ ਜ਼ਬਾਨ ਉੱਦਾਂ ਹੀ ਫਿੱਕਾ ਬੋਲਦੀ ਰਹੇ, ਇਹ ਵੀ ਗੱਲ ਸੁਣ ਰਹੇ ਸੀ ਆਪਾਂ। ਅਤੇ ਜੇ ਤੁਸੀਂ ਫਿੱਕਾ ਬੋਲਦੇ ਹੋ ਤਾਂ ਤੁਹਾਡੇ ਨਾਮ ਜਪਣ ਦਾ ਕੋਈ ਫਾਇਦਾ ਨਹੀਂ। ਮੁੰਝ ਕੁਛ ਨਾ ਕੁਛ ਤਾਂ ਜ਼ਬਾਨ 'ਚ ਮਿਠਾਸ ਹੋਣੀ ਚਾਹੀਦੀ ਹੈ ਨਾ। ਹਰ ਵੇਲੇ ਹੀ ਖਰਵਾ ਇੱਕ ਖਰਵਾ ਬੋਲਣਾ ਹੈ, ਗੁੱਸੇ ਨਾਲ ਬੋਲਣਾ ਹੈ, ਇੱਕ ਬੀਰਸ ਵਿੱਚ ਬੋਲਣਾ ਹੈ, ਦੋਵਾਂ 'ਚ ਫਰਕ ਹੈ। ਕਿ ਵੀ ਭੁਲੇਖਾ ਭੇਜਦਾ ਹੈ, ਬੀਰਸ ਕਿਸੇ ਦੇ ਸੁਧਾਰਨ ਵਾਸਤੇ ਉੱਚੀ ਬੋਲੀਦਾ ਹੈ ਅਤੇ ਥੋੜ੍ਹਾ ਭੂਰ ਕੇ ਵੀ ਬੋਲੀਦਾ ਹੈ, ਇਹ ਬੀਰਸ ਹੈ, ਇਹ ਗੁੱਸਾ ਨਹੀਂ ਹੈ, ਇਹ ਕ੍ਰੋਧ ਨਹੀਂ ਹੈ, ਇਹ ਪਰਉਪਕਾਰ ਵਾਸਤੇ ਹੁੰਦਾ ਹੈ। ਸੰਤਾਂ ਨੂੰ ਵੀ ਆ ਜਾਂਦਾ ਬੀਰਸ, ਗੁਰੂ ਮਹਾਰਾਜ ਨੂੰ ਆਉਂਦਾ ਰਿਹਾ, ਐਵੇਂ ਥੋੜ੍ਹਾ ਜਿੱਦ ਕਰਦੇ ਰਹੇ। ਇੱਕ ਹੈ ਐਵੇਂ ਹੀ ਬਗੈਰ ਮਦਦ ਤੋਂ ਹੀ ਉਹੀ ਉਹੀ ਤਿਉੜੀਆਂ ਪਈਆਂ ਰਹਿਣੀਆਂ ਮੱਥੇ ਦੇ ਉੱਤੇ, ਉਹ ਖਤਰਨਾਕ ਹੈ, ਐਵੇਂ ਗੁੱਸਾ ਮਨ 'ਚ ਹੰਢਾਈ ਜਾਣਾ। ਫਿਰ ਖੁਆਰੀ ਹੈ, ਜਮਾਂ ਦੀ ਮਾਰ ਪੈਂਦੀ ਹੈ। ਅੱਜ ਬਖਸ਼ਿਸ਼ ਕਰ ਰਹੇ ਮਹੱਲਾ ਤੀਜਾ, ਇੱਕ ਸਤਿਗੁਰ ਕੀ ਸੇਵਾ ਕਰੇ ਚਾਕਰੀ ਹਰ ਨਾਮੇ ਲੱਗੇ ਪਿਆਰ। ਇੱਕ ਤਾਂ ਉਹ ਹਨ ਜਿਹੜੇ ਕਰਦੇ ਤਾਂ ਹਨ, ਗੁਰੂ ਦੀ ਸੇਵਾ ਕਰਦੇ ਵੀ ਹਨ, ਪਰ ਕਿ ਉਹ ਸੰਸਾਰੀ ਮਨੋਰਥਾਂ ਵਾਸਤੇ, ਸੰਸਾਰੀ ਲੋੜਾਂ ਵਾਸਤੇ। ਇੱਕ ਉਹ ਹਨ ਸੇਵਾ ਚਾਕਰੀ, ਚਾਕਰੀ ਦਾ ਉਹਦੀ ਸੇਵਾ ਹੈ, ਸੇਵਾ ਕਰਦੇ ਹਨ, ਉਹ ਗੁਰੂ ਤੋਂ ਨਾਮ ਮੰਗਦੇ, ਸੱਚੇ ਪਾਤਸ਼ਾਹ ਨਾਮ ਦੇ ਦਿੰਦਾ, ਹੋਰ ਕੋਈ ਨਹੀਂ। ਵਿਣ ਦੁੱਧ ਹੋਰ ਜੇ ਮੰਗਣਾ ਦੇ ਨਾਮ ਸੰਤੁਖ ਕਿਆ ਉਪਰੇ, ਮੇਰੇ ਮਨ ਦੀ ਭੁੱਖ ਦੂਰ ਕਰਦੇ, ਵਾਰ ਵਾਰ ਮੰਗਣਾ ਨਾ ਪਵੇ, ਨਿੱਕੇ ਹੋਰੀ ਰਜਾਦੇ ਹਨ। ਅਤੇ ਗੁਰੂ ਸਮਰਥ ਹੈ, ਨਿਹਾਲ ਨਿਹਾਲ ਨਿਹਾਲ, ਚਾਰ ਚਾਰ ਵਾਰੀ ਕਿਹਾ ਮਹਾਰਾਜ ਨੇ, ਜਿਨ ਨਿਹਾਲ ਕਰ ਦਿੰਦੇ ਹਨ ਫਿਰ ਨਹੀਂ ਕਮੀ ਕੋਈ ਰਹਿ ਜਾਂਦੀ। ਨਾਮ ਨਾਲ ਪਿਆਰ ਪਾ ਲੈਂਦੇ ਹਾਂ, ਨਾਮ ਜਨਮ ਸਵਾਰ ਆਪਣਾ ਕੁੱਲ ਕਾ ਕਰਨ ਉਦਾਰ, ਆਪਣੀ ਕੁੱਲ ਦਾ ਵਿਧਾਰ ਕਰ ਆਪਣਾ ਵੀ ਜਨਮ ਸਵਾਰ ਦਿੰਦੇ ਹਾਂ। ਸੇਵਾ ਦਾ ਲਾਭ ਤਾਂ ਇਹੀ ਆ ਕਿ ਅਸੀਂ ਵੀ ਸੁਧਰ ਜਾਈਏ ਅਤੇ ਸਾਡਾ ਪਰਿਵਾਰ ਵੀ ਸੁਧਰ ਜਾਵੇ, ਉਹ ਵੀ ਲੱਗ ਜਾਵੇ ਇਸ ਪਾਸੇ, ਅਤੇ ਜੇ ਕੋਈ ਹੋਰ ਆਸੇ ਪਾਸੇ ਸਾਡਾ ਸੰਗੀ ਹੈ, ਮਿੱਤਰ ਦੋਸਤ ਹੈ, ਰਿਸ਼ਤੇਦਾਰ, ਸਾਡੇ ਨੇੜਤਾ ਕਰਦਾ ਹੈ, ਉਹਨੂੰ ਵੀ ਸਿੱਖਿਆ ਦੇ ਦਈਏ, ਭਾਈ ਤੂੰ ਵੀ ਕਰਦਾ ਹੈ ਵੇਲਾ ਕਰਕੇ। ਪੌੜੀ ਆਪੇ ਚਾਰ ਸਾਲ ਆਪ ਹੈ ਬੰਦਾ, ਆਪੇ ਚਾਕੜੇ ਪੜ੍ਹਨ ਪਵਾਣੀ। ਚਾਰ ਸਾਲ ਸਕੂਲ ਕਾਲਜ ਪਾਠਸ਼ਾਲਾ, ਪਾਠਸ਼ਾਲਾ ਵੀ ਵਾਹਿਗੁਰੂ ਆਪ ਹੀ ਹੈ। ਕਮਾਲ ਦੀਆਂ ਪੌੜੀਆਂ ਗੁਰੂ ਰਾਮਦਾਸ ਜੀ ਦੀਆਂ ਜਿਹੜੀਆਂ ਹਨ, ਸਿੱਧਾ ਹੀ ਵਾਹਿਗੁਰੂ ਨਾਲ ਗੱਲਾਂ ਕਰਾਈਆਂ। ਆਪ ਹੀ ਪਾਠਸ਼ਾਲਾ ਹੈ, ਆਪ ਹੀ ਬਾਂਧਾ ਹੈ। ਬਾਂਧਾ ਕੌਣ? ਟੀਚਰ ਪੜ੍ਹਾਉਣ ਵਾਲਾ, ਮਾਸਟਰ। ਆਪੇ ਚਾਟੜੇ ਪੜ੍ਹਨ ਪਵਾਉਣੇ, ਅਤੇ ਨਿਆਣੇ ਪੜ੍ਹਨਾ ਹੈ ਵਿਦਿਆਰਥੀ, ਉਹਨਾਂ ਨੂੰ ਲਿਆਉਂਦਾ ਵੀ ਆਪ ਹੀ ਹੈ। ਵੇਖੋ ਇੰਝ ਕਹਿ ਲਈਏ ਕਿ ਆਹ ਕਲਾਸ ਹੈ ਨਾ ਲੱਗੀ ਮਹਾਰਾਜ ਦੀ, ਆਪ ਹੀ ਮਹਾਰਾਜ ਜੀ ਜਿੱਧਰ ਹੋ ਗਏ, ਆਪ ਹੀ ਨਿਆਣੇ ਇਕੱਠੇ ਕਰ ਲਏ, ਸਾਨੂੰ ਇਕੱਠੇ ਕਰ ਲਏ ਸਾਰਿਆਂ ਕੋਲ, ਅਤੇ ਆਪ ਹੀ ਪੜ੍ਹਾਉਣਾ ਪੈਣਾ ਹੈ। ਆਹ ਸਾਰਾ ਗਰੀਬ ਇੱਦਾਂ, ਆਪੇ ਪਿਤਾ ਮਾਤਾ ਹੈ, ਆਪੇ ਆਪੇ ਬਾਲ ਕਰੇ ਸਿਆਣੇ, ਆਪ ਹੀ ਪਿਓ ਹੈ, ਆਪ ਹੀ ਮਾਂ ਹੈ, ਅਤੇ ਆਪ ਹੀ ਬਾਲਕਾਂ ਨੂੰ ਸਿਆਣੇ ਬਣਾਉਣ ਦਾ ਸਿੱਖਿਆ ਦੇ ਕੇ। ਮਾਂ ਪਿਓ ਜਿੱਦਾਂ ਸਿਆਣਾ ਬੱਚਿਆਂ ਨੂੰ ਸਿੱਖਿਆ ਦਿੰਦੇ ਹਨ, ਇੱਕ ਤਾਂ ਪੜ ਬੁੱਝਿਆ ਸਭ ਆਪੇ, ਇੱਕ ਤਾਂ ਆਪੇ ਕਰੇ ਆਣੇ। ਕਮਾਲ ਦੀ ਗੱਲ ਹੈ, ਇੱਕ ਤਾਂ ਤੇ ਕਿਰਪਾ ਕਰ ਦਿੰਦਾ ਹੈ, ਉਹ ਜੋ ਪੜ੍ਹਦੇ ਹਨ ਸੁਣਦੇ ਹਨ ਉਹਨੂੰ ਸਮਝਦੇ ਹਨ, ਸਮਝ ਕੇ ਉੱਤੇ ਅਮਲ ਕਰਦੇ ਹਨ, ਅਤੇ ਦੂਜੇ ਪਾਸੇ ਇੱਕ ਤਾਂ ਆਪੇ ਕਰਦੇ, ਦੂਜੇ ਪਾਸੇ ਪੜ੍ਹਦੇ ਵੀ ਹਨ, ਸੁਣਦੇ ਵੀ ਹਨ, ਲਿਖਦੇ ਵੀ ਹਨ, ਲੇਕਿਨ ਫਿਰ ਨਿਆਣਿਆਂ ਵਾਲੀ ਗੱਲ, ਅਣਜਾਣਾਂ ਵਾਲੀ ਗੱਲ, ਵੱਖ ਦਾ ਵਹੀ ਵਾਸੀ ਆਪ
ਇਕਨਾ ਅੰਦਰ ਮਹਿਲ ਬਲਾਏ ਜਾਂ ਆਪ ਤੇਰੇ ਮਨ ਭਾਣ ਸੱਚੇ ਭਾਣ। ਇਹ ਸੱਚੇ ਵਾਹਿਗੁਰੂ ਜੀ ਇਕਨਾ ਨੂੰ ਆਪਣੇ ਮਹਿਲ ਦੇ ਬੁਲਾ ਲੈਣਾ ਹੈ। ਕਿੱਥੇ ਆ ਮਹਿਲ? ਕਈ ਦਿਨਾਂ ਤੋਂ ਆਪਾਂ ਸੁਣ ਰਹੇ ਇਹ ਮਹਿਲ ਸਾਡੇ ਅੰਦਰ ਹੈ। ਜਿਹਨੂੰ ਨਿੱਜ ਕਰ ਮਹਿਲ ਪਾਓ ਸੁਖ ਸਹਿਜੇ ਬਹੁਤ ਨਾ ਹੋਏਗਾ ਤੇਰਾ। ਨਿੱਜ ਕਰ ਮਹਿਲ ਪਾਓ ਸੁਖ ਸਹਿਜੇ, ਅੰਦਰ ਹੈ ਸਾਡੇ ਮਹਿਲ, ਵਾਹਿਗੁਰੂ ਅੰਦਰ ਹੈ, ਵਾਹਿਗੁਰੂ ਦਾ ਮਹਿਲ ਸਾਡੇ ਅੰਦਰ ਹੀ ਹੈ। ਪਹੁੰਚਣਾ ਹੈ ਸ਼ਬਦ ਦੇ ਨਾਲ, ਅਤੇ ਸੰਗਤ ਕਰਨ ਦਾ, ਸਰੀਰ ਉੱਠਣ ਦਾ, ਨਿਤਨੇਮ ਕਰਨ ਦਾ, ਸਾਰਾ ਕੁਛ ਕਰਨ ਦਾ ਇਹ ਮਨੋਰਥ ਇਹ ਹੈ ਕਿ ਅਸੀਂ ਨਿੱਜ ਘਰ ਪਹੁੰਚੀਏ। ਸਾਡੀ ਸੁਰਤੀ ਜਿਹੜੀ ਬਾਹਰ ਖੜੀ ਪੂਰੀ ਕਰਦੀ ਹੈ ਇਹ ਨਿੱਜ ਘਰ ਵਿੱਚ ਪਹੁੰਚਦਾ। ਪਰ ਹੱਥ ਕੀ ਹੈ ਨਹੀਂ ਬੁੜੀ ਸੰਸਾਰ, ਪਰ ਸੁੱਤਾ ਸੁੱਤਿਆਂ ਰਹਿਣ ਵਿਹਾਣੀ, ਤਿੰਨਾ ਗੁਣਾ ਮਾਇਆ ਦੇ ਤਿੰਨਾ ਗੁਣਾ ਸੁੱਤੀ ਪਈ ਹੈ ਦੁਨੀਆ ਸਾਰੀ। ਸਭ ਕੁਝ ਕਰਦੇ ਹਨ, ਪਾਠ ਪੂਜਾ ਕਰਦੇ ਹਨ, ਮੱਥੇ ਵੀ ਟੇਕਦੇ ਹਨ, ਕਈ ਕਈ ਚੱਕਰ ਵੀ ਲਾ ਦਿੰਦੇ ਹਨ ਧਰਮ ਸਥਾਨਾਂ ਦੇ, ਪਰ ਇਹ ਸੁੱਤੇ ਦੇ ਸੁੱਤੇ ਸਾਧ ਸੰਗ ਸੋਧ ਮਨ ਜਾਗੈ ਤਾਂ ਪ੍ਰਭ ਨਾਮ ਮਿੱਠਾ ਲੱਗੇ। ਰੱਬ ਦੀਆਂ ਗੱਲਾਂ ਉਦੋਂ ਚੰਗੀਆਂ ਲੱਗਦੀਆਂ ਨੇ ਜਦੋਂ ਮਨ ਸੁੱਤਾ ਜਾਗ ਪੈਂਦਾ, ਉਦੋਂ ਚੰਗੀਆਂ ਲੱਗਦੀਆਂ, ਨਹੀਂ ਤਾਂ ਨਹੀਂ ਲੱਗਦੀਆਂ। ਜਿਹਨਾਂ ਆਪੇ ਗੁਰਮੁਖ ਦੇਵ ਗਿਆਈ ਸੇ ਜਨ ਸੱਚੀ ਦਰ ਗਏ ਜਾਣ। ਇਹ ਦੇਖੋ ਸਕੂਲ ਹੈ, ਪਾਠਸ਼ਾਲਾ ਮਹਾਰਾਜ ਨੇ ਬਣਾ ਦਿੱਤੀ ਅਕਾਲ ਪੁਰਖ ਨੇ, ਫਿਰ ਇਹਦੇ ਵਿੱਚ ਆਪਣੇ ਜਿਹੜੇ ਜ਼ਿੰਦਗੀ ਚ ਨੂੰ ਕੋਈ ਵਿਦਿਆਰਥੀ ਬਹੁਤਾ ਪਿਆਰਾ ਲੱਗਦਾ ਹੈ ਤਾਂ ਸਾਰੇ ਵਿਦਿਆਰਥੀ ਹਨ, ਇੱਕ ਮਿਹਨਤੀ ਹੈ ਵਿਦਿਆਰਥੀ, ਆਗਿਆਕਾਰ ਹੈ, ਉਹ 'ਚ ਚੰਗੇ ਗੁਣ ਹਨ, ਡਿਸਿਪਲਨ ਵਿੱਚ ਰਹਿੰਦਾ ਹੈ, ਉਹ ਵਿਦਿਆਰਥੀ ਨੂੰ ਚੰਗੀ ਚੰਗ ਚੰਗਾ ਲੱਗਦਾ। ਇਸੇ ਤਰ੍ਹਾਂ ਉਹ ਸਤਸੰਗੀ ਗੁਰੂ ਨੂੰ ਚੰਗਾ ਲੱਗਦਾ ਹੈ, ਹੈ ਤਾਂ ਸਾਰੇ ਸਤਸੰਗੀ ਹੈ ਆਪਾਂ, ਜਿਹੜਾ ਗੁਰੂ ਦੇ ਹਮੇਸ਼ਾ ਸਨਮੁਖ ਰਹਿੰਦਾ ਹੈ, ਗੁਰੂ ਦਾ ਅਦਬ ਪੈਦਾ ਹੁੰਦਾ ਹੈ। ਇਹ ਨਹੀਂ ਕਿ ਇੱਥੇ ਆ ਕੇ ਅਦਬ ਪੈ ਹੈ, ਬਾਹਰ ਨਿਕਲੇ ਬਸ ਕੋਈ ਲੋੜ ਨਹੀਂ, ਹਰ ਵੇਲੇ ਅਦਬ ਪੈ। ਫਿਰ ਮਹਾਰਾਜ ਕਹਿੰਦੇ ਕਿ ਅਜਿਹਿਆਂ ਨੂੰ ਪਰਮੇਸ਼ਰ ਆਪ ਵਿਗੜਦਾ ਹੈ, ਉਹ ਵਾਹਿਗੁਰੂ ਦੀ ਦਰਗਾਹ ਵਿੱਚ ਪ੍ਰਵਾਨ ਹੋ ਜਾਂਦੇ ਹਨ, ਸੇ ਨਾ ਸੱਚੀ ਦਾ ਕਹਿ ਜਾਣ ਮਸ਼ਹੂਰ ਹੋ ਜਾਂਦੇ ਹਨ। ਇੱਕ ਨਿਜਕਾਰ ਹੋ ਗਿਆ ਨਾ ਆਪਣਾ, ਮਹਿਰ ਨਿਜਕਾਰ, ਮਹਿਰ ਨਿਜਕਾਰ, ਮਹਿਰ ਪਾਓ, ਇਹ ਰੋਜ਼ ਪੜ੍ਹਦੇ ਹਾਂ ਆਪਾਂ ਸੁਖ ਸਹਿਜੇ, ਨਾਲੇ ਵੀ ਰੋਜ਼ ਪੜ੍ਹਦੇ ਹਾਂ ਔਦ ਘਟੈ ਦਿਨ ਰਹਿਣਹਾਰੇ ਮਨ ਗੁਰਮੁਖਾਰ। ਰੋਜ਼ ਪੜ੍ਹਨ ਦਾ ਮਤਲਬ ਕੀ ਹੈ? ਤੇਰੀ ਉਮਰ ਮੁੱਕਦੀ ਜਾ ਰਹੀ ਹੈ, ਇਹ ਨਿੱਜੀ ਘਰ 'ਚ ਕਦੋਂ ਜਾਵੇਗਾ? ਜਦ ਫੱਟੇ 'ਤੇ ਪਾਇਆ ਉਦੋਂ ਜਾਏਗਾ, ਉੱਥੇ ਹੁਣ ਮੌਕਾ ਹੈ। ਜਦੋਂ ਅੱਖਾਂ ਤੋਂ ਦੇਖਣੋਂ ਹੜ ਗਿਆ, ਕੰਨ ਸੁਣਨੋਂ ਹੜ ਗਿਆ, ਉਦੋਂ ਜਾਏਗਾ। ਰਸਨਾ ਥੜਕਦੀ ਹੋਈ ਬੋਲਦਿਆਂ ਹੈ, ਲੱਤਾਂ 'ਚ ਜਾਨ ਨਹੀਂ ਹੈ, ਬਾਹਾਂ 'ਚ ਜਾਨ ਨਹੀਂ ਹੈ, ਫਿਰ ਕਿਹੜਾ ਚੱਲ ਜਾਏਗਾ? ਅਜੇ ਤੁਹਾਨੂੰ ਫਿਰ ਜੋ ਮੈਂ ਚੱਲ ਜਾ, ਹੁਣ ਹੀ ਚੱਲ ਜਾ, ਮੌਕਾ ਹੈ। ਵਾਹਿਗੁਰੂ ਜਪਦਿਆਂ ਖਿਨ ਘਿਲਣਾ ਕੀ ਜੈ ਮੇਰੀ ਜ਼ਿੰਦੜੀਏ, ਮਤ ਕਹਿ ਜਾਣੇ ਕਹਿ ਜਾਪੇ, ਖਾ ਆਵੇ ਕਿ ਨਾ ਆਵੇ, ਜਾਣ ਕੋਈ ਪਤਾ ਨਹੀਂ ਹੈ ਇਸ ਵਾਸਤੇ, ਐਵੇਂ ਨਾ ਸੋਚਦੇ ਰਹੋ। ਸੋ ਸਤਿਗੁਰੂ ਜੀ ਕਿਰਪਾ ਕਰਨ, ਜੋ ਪਾਵਨ ਦੇਸ਼ ਆਪਾਂ ਸਰਵਣ ਕੀਤਾ ਹੈ ਇਸ ਗਿਆਨੀ ਪੌੜੀ ਦੇ ਰਾਹੀਂ ਸਾਡੇ ਹਿਰਦੇ ਜੀ ਵਾਸਤੇ, ਉਹਨਾਂ ਚੁੱਕਾਂ ਦੀ ਸੇਵਾ ਕਰਦੇ ਹਾਂ। ਵਾਹਿਗੁਰੂ।